टील हम की नाम जी सतनाम ਸਿੰਘ नाम जी अब जी बरसात हुई है कितनी कुछ राहत हुई है गर्मी तो ਦੇਖੋ ਜੀ ਅੱਗੇ ਦੇ ਅੰਦਰਾਂ ਹੀ ਬੈਠੇ ਹਾਂ ਗਰਮੀ ਦੇ ਵਿੱਚ ਤੇ ਹੁਣ ਅਸੀਂ ਕੁਰਸੀ ਬਾਹਰ ਡਾਈ ਆ ਮੌਸਮ ਸੁਹਾਵਣਾ ਹੋ ਗਿਆ ਵਾ ਤੇ ਥੋੜੇ ਚਲੋ ਆ ਬਾਰਿਸ਼ ਵੀ ਹੋ ਰਹੀ ਆ ਤੇ ਹਵਾ 'ਚ ਵੀ ਚੇਂਜਿੰਗ ਆਈ ਆ ਤੇ ਇਹ ਵੀ ਪਾਰਾ ਥੋੜਾ ਬਹੁਤਾ ਥੱਲੇ ਆਵੇ ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ 48 ਟੈਂਪਰੇਚਰ ਇੱਥੇ ਕੰਟੀਨਿਊ ਚੱਲਦਾ ਪਿਆ ਬਹੁਤ ਗਰਮੀ ਦਾ ਕਹਿਰ ਹੋਇਆ की नाम जी अपना मेरा नाम विनय अबरोल। ਅੱਜ ਦੀ ਬਰਸਾਤ ਹੋਈ ਕੀ ਕਹਿਣਾ ਚਾਹੁੰਦੇ ਆ ਬਰਸਾਤ ਬਾਰੇ? बरसात ਤੁਹਾਨੂੰ ਪਤਾ ਗਰਮੀ ਨਾਲ ਬਹੁਤ ਬੁਰਾ ਹਾਲ ਹੀ ਲੋਕਾਂ ਦਾ 45-46 ਡਿਗਰੀ ਟੈਂਪਰੇਚਰ ਹੋਇਆ ਪਿਆ ਸੀ ਤੇ ਗਰਮੀ ਨਾਲ ਜਾਨਵਰ ਵੀ ਤਰਾਸ ਕਰਦੇ ਪਏ ਸੀ ਤੇ ਬਰਸਾਤ ਹੋਣ ਨਾਲ ਮੌਸਮ ਵੀ ਸੁਹਾਵਣਾ ਹੋ ਗਿਆ ਤੇ ਡਲਹੌਜੀ ਧਰਮਸ਼ਾਲਾ ਜਾਣ ਦੀ ਜ਼ਰੂਰਤ ਹੀ ਨਹੀਂ ਪਈ ਅੱਜ ਇੰਨਾ ਵਧੀਆ ਮੌਸਮ ਹੈ ਇੱਥੇ ਹੀ ਨਜ਼ਾਰੇ ਸ਼ਿਮਲੇ ਦੇ ਆ ਰਹੇ ਨੇ ਡਲਹੌਜੀ ਦੇ ਆ ਰਹੇ ਨੇ ਤੇ ਵਧੀਆ ਮੌਸਮ ਹੈ ਤੇ ਠੰਡੀ ਹਵਾ ਚੱਲ ਰਹੀ ਹੈ ਤੇ ਬਹੁਤ ਵਧੀਆ ਮੌਸਮ ਬਣਿਆ ਹੋਇਆ ਵਾ ਕੁਦਰਤ ਦਾ ਥੈਂਕਸ ਕਰਨਾ ਚਾਹੀਦਾ ਸਾਰਿਆਂ ਨੂੰ ਕਿ ਇੰਨਾ ਵਧੀਆ ਮੌਸਮ ਹੈ ਗਰਮੀ ਤੋਂ ਕਿੰਨੀ ਕੁ ਰਾਹਤ ਮਿਲੀ ਹੈ? ਕਾਫੀ ਰਾਹਤ ਮਿਲ ਗਈ ਹੈ ਮਤਲਬ ਠੰਡਕ ਆ ਰਹੀ ਹੈ ਹਵਾ ਦੇ ਵਿੱਚ ਬਹੁਤ ਵਧੀਆ ਠੰਡਕ ਹਵਾ ਦੇ ਵਿੱਚ ਜਿਹੜੀ ਪੂਰੀ ਮਤਲਬ ਗਰਮ ਹਵਾ ਹੈ